हेलो एवरीवन, माय सेल्फ करण शर्मा, मैनेजिंग डायरेक्टर ऑफ वेल्थ सेल्फ इंस्टीट्यूट फॉर इनकोड। अज आप लाइन ग्राफ के उपर गल कर लगे हैं। अभी भी ऐसे वीडियोज आप लाइन ग्राफ के उपर काफ़ी बनाई हैं, बट अज आप स्पेसीफिकली सब तो आसान तरीका लाइन ग्राफ एज वैल एज बार ग्राफ लिखने का कर लगे हैं। एंड ईवन अपने जोड़े भी कोई स्टूडेंट्स है जिन्होंने लाइन ग्राफ में कोई भी दिक्कत होंगी है वो इस वीडियो में वेख भी सकते हैं, अगर शेयर भी कर सकते हैं। एंड मैं आपके वालों बैठ कर देंगे तुम 6-6.5 मिनट आराम ले सकते हैं। सो विदाउट वेस्टिंग टाइम वी आर गोइंग टू स्टार्ट द वीडियो। हियर इज़ द लाइन ग्राफ। लाइन ग्राफ अपने को है, मतलब ये अपने को सेल्स ऑफ मोबाइल फोन्स ऑफ डिफरेंट कंपनीज, नोकिया, एप्पल एंड सैमसंग। नीचे अपन ईयर दिए हुए 1992-1999। एंड इधर अपन परसेंटेज दी हुई है 10%, 20%, 30%, 40%, 50% and 60% परसेंटेज दी गई। ठीक है, पहला आप एक बार ओवरली वकैब की गल कर लीए। वकैब की होंगी है, एक अपने सिनोनियम्स होंगे है इनक्रीज डिक्रीज वगैरह वाले ज सेम वाले, एक डिग्री ऑफ चेंज होंगे। तीन चीज़ें होंगे, एक तो अपना होंगे डिग्री ऑफ चेंज, मतलब कि चेंज कितना बड़ा है, चेंज कितना के छोटा है। उस तो बाद सारी अपनी जी है वकैब काम आती है, जिसमें आप वर्ड कह दें इनक्रीज हो गया। ठीक है, जिम्मे कि डिग्री ऑफ चेंज की चेंज माइल्ड है, चेंज बड़ा है, चेंज छोटा है, वो अलग वीडियो अपने पाई हुई है पेज के उपर चैनल के उपर। उसका लिंक जो है मैं अपनी इस वीडियो की डिस्क्रिप्शन के दे दूंगा, जिन्होंने वो क्लीयर करनी चाहिए वो क्लीयर कर लो। बट बेसिकली आप इतनी गल कहीं कर लगे, सिर्फ एक सिंपल मैथड जिद आपकी राइटिंग 6 to 6.5 वाली आराम कर सकते हैं। सो जो भी अपना मैथड है वो मैथड का मेन अपना कंसैप्ट है जरूरगा सिर्फ एक चीज़ के उपर, ई डी प्लस एल वर्ड। ई डी मतलब वर्ब की सैकेंड फॉर्म लगावे, ये लगावे ये आप लगावे जिमें कि कोई इनक्रीज हो गया या कोई डिक्रीज हो गया, उन्होंने आप है कि आप ई डी लगाएंगे। ठीक है, एल वाई कि लगेगा, एल वाई लगेगा डिग्री ऑफ चेंज का, मतलब चेंज कितना वड्डा है, चेंज कितना छोटा है, उसके आप लगावे एल वाई लगावे। ठीक है, इस सिर्फ आप इन्नी छोटे जे कंसैप्ट के उपर लाइन ग्राफ सारा आप कवर देना। एंड ईवन आप पैराग्राफ भी इसके उपर कवर कर सकते हैं। सो विदाउट वेस्टिंग टाइम आप शुरू करते हैं इंट्रोडक्शन का। सो जो एक तो वह लाइनस होंगे हैं तो आप कह सकते हैं लखवीर सिंह स्टूडेंट्स नाल ही बैठे हुए क्लास के, एंड ईवन इन कन्वर्सेशन भी सुनिए तुम लखवीर, जो एक तो वह लाइनस दी जाए आप लाइन कि ग्राफ कह सकते हैं मल्टी लाइन अपार्ट फ्रॉम दैट पॉलीलाइन ग्राफ। ठीक है, एक जी अपनी स्टेटमेंट है रेडीमेड स्टेटमेंट हमेशा इदा ही रख सकते हैं, द गिवन कोई कि ग्राफ हो गया मल्टी लाइन ग्राफ, या आप कह सकते हैं पॉलीलाइन ग्राफ, या कला भी तुम इन लाइन ग्राफ कह सकते हैं। नो वरीज, प्रोवाइड्स इनफॉरमेशन बारे बारे में आप प्रेपोजिशन की कहने अबाउट, हम कभी अपन इनफॉरमेशन दी गई है। हम इतने आप करते हैं आपके सिनोनिम्स यूज करते हैं जिन्हें आप वो कर सकते हैं, जिमें सेल्स में आप सेल्स कह रही है, ऑफ में ऑफ कह रही है, मोबाइल फोन आप कह सकते हैं सेल फोन। ठीक है, अबाउट सेल ऑफ सेल फोन ऑफ डिफरेंट क्या सकते हैं कि एक दो तीन लिखी हुई ऑफ थ्री डिफरेंट या वेरियस भी कह सकते हैं कंपनीज कंपनीज तुम फर्म्स कह सकते हो। ठीक है ना, टाइम पीरियड हमेशा दसना दसना इंट्रोडक्शन टाइम पीरियड की है बिटवीन जो तो लग गया 1990 and 1999। ठीक है, बट इन केस जो थोड़ा फ्रॉम लिखना है फ्रॉम के ला लो 1992 to 1999, मतलब इंट्रोडक्शन थोड़ी क्लीयर होनी चाहिए है। एक थोड़ी जी है जनरल स्टेटमेंट सारे कितने लगा सकते हो, गिवन लाइन ग्राफ जो बार ग्राफ बार ग्राफ प्रोवाइड्स इनफॉर्मेशन अबाउट, उदू बाद जी थोड़ी आप चीज आ गई अगे आ गई, यह थोड़ी मेन स्टेटमेंट आ गई जी अपनी ग्राफ के उपर दी हो। ठीक है, उदू बाद आ गया थोड़ा लास्ट थोड़ा आ गया टाइम पीरियड आ गया। ठीक है, टाइम पीरियड जोड़ा है कदम भी तुम्हें नहीं मिस करना, यह थोड़ी होगी इंट्रोडक्शन। हम कई जो है वो ओवरऑल पहला लिख देंगे, कई ओवरऑल बाद लिख देंगे। चलो आप ओवरऑल पहला ही गल कर लें, ओवरऑल यदा की होगा जो आप देखते हैं, यह हैगी नोकिया की सेल, यह एप्पल की सेल, यह हैगी सैमसंग की सेल। हम जो ओवरऑल की ट्रेंड वेखना होंगे ट्रेंड वेखते हैं सारे, जो जो ट्रेंड वेखना ट्रेंड देखेगा नोकिया की सेल इतने 20% है, इतने घट गई है कि वधी लास्ट साल घट गई। ठीक है, आती एप्पल की सेल की है वधी है कि घटी है, मतलब कि जो आप इतने 10% है तो इतने 15% की वधी है।
ਉਦੋਂ ਬਾਅਦ ਆਪਣੀ ਸੈਮਸੰਗ ਦੀ ਸੇਲ ਹੈ ਵਧੀਆ ਕਿ ਘਟੀ ਵਧੀਆ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਓਵਰਆਲ ਆਪਾਂ ਕਹਾਂਗੇ ਕਿ ਮੇਜਰ ਪ੍ਰੋਪੋਰਸ਼ਨ ਆਫ ਦਾ ਸੇਲ ਆਫ ਦਾ ਸੈਮਸੰਗ ਕੰਪਨੀ ਇਨਕਲਾਈਨਡ ਓਵਰ ਦਾ ਗਿਵਨ ਪੀਰੀਅਡ ਆਫ ਟਾਈਮ ਐਸ ਕੰਪੇਅਰ ਟੂ ਦਾ ਅਦਰ ਕੰਪਨੀਜ਼। ਠੀਕ ਹੈ ਜੀ, ਠੀਕ ਹੈ, ਓਵਰਆਲ ਆਪਾਂ ਲੈ ਕੇ ਸਟਾਰਟਿੰਗ ਦੇ ਵਿੱਚ ਹੀ ਓਵਰਆਲ ਦਾ ਪ੍ਰਪੋਰਸ਼ਨ ਜਾਂ ਪਰਸੈਂਟੇਜ ਆਫ ਸੇਲ ਆਫ, ਠੀਕ ਹੈ, ਆਪਾਂ ਕਿਹੜੀ ਕੰਪਨੀ ਹੈ, ਸੈਮਸੰਗ ਕੰਪਨੀ, ਇਨਕਰੀਜ਼ਡ ਓਵਰ ਦਾ ਗਿਵਨ ਟਾਈਮ ਸਪੈਨ। ਹੁਣ ਆਪਾਂ ਵੇਖੀਏ ਕਿ ਦੇਖੋ ਦੇਖਿਆ ਜਾਵੇ ਤਾਂ ਇਹਦੀ ਸੇਲ ਆਪਣੀ ਘੱਟ ਗਈ ਹੈ, ਠੀਕ ਹੈ, ਨੋਕੀਆ ਦੀ, ਸੈਮਸੰਗ ਦੀ ਵੀ ਵਧੀ ਹੈ, ਠੀਕ ਹੈ, ਅਤੇ ਇਸਦੀ ਬਹੁਤ ਜ਼ਿਆਦਾ ਵਧੀ, ਜ਼ਿਆਦਾ ਵਧੀ ਹੈ ਤਾਂ ਆਪਾਂ ਡਿਗਰੀ ਆਫ ਚੇਂਜ ਵੀ ਲਗਾ ਦਾਂਗੇ, ਸੇਲ ਆਫ ਸੈਮਸੰਗ ਕੰਪਨੀ ਇਨਕਰੀਜ਼, ਇੱਥੇ ਆਪਾਂ ਡਿਗਰੀ ਆਫ ਚੇਂਜ ਲਗਾ ਦਾਂਗੇ ਰੈਪਿਡਲੀ, ਰੈਪਿਡਲੀ ਓਵਰ ਦਾ ਗਿਵਨ ਟਾਈਮ ਸਪੈਨ ਐਜ਼ ਕੰਪੇਅਰ ਟੂ ਦਾ ਅਦਰ ਕੰਪਨੀਜ਼। ਠੀਕ ਹੈ, ਇਹ ਆਪਣਾ ਹੋ ਗਿਆ ਇਹਦਾ ਓਵਰਆਲ, ਠੀਕ ਹੈ, ਬਿਲਕੁਲ ਸਿੰਪਲ ਓਵਰਆਲ ਹੋ ਗਿਆ। ਇਹ ਤੁਹਾਡੀ ਇੰਟਰੋ ਹੋ ਗਈ, ਇਹ ਪਹਿਲਾਂ ਤੁਸੀਂ ਕੰਪਲੀਟ ਕਰ ਦਿਆ ਕਰੋ, ਮਾਤੋ ਕਿ ਤੁਸੀਂ ਪੇਪਰ ਦੇ ਵਿੱਚ ਗਏ ਐਗਜ਼ਾਮ ਦੇ ਵਿੱਚ, ਤੁਸੀਂ ਇੰਟਰੋ ਲਿਖ ਦਿੱਤੀ, ਠੀਕ ਹੈ, ਉਹਦੇ ਵਿੱਚ ਤੁਸੀਂ ਓਵਰਆਲ ਤੁਸੀਂ ਲਿਖ ਲਿਆ, ਉਸ ਤੋਂ ਬਾਅਦ ਬੋਡੀ ਪੈਰਾਗ੍ਰਾਫ ਸ਼ੁਰੂ ਕੀਤਾ, ਬੋਡੀ ਪੈਰਾਗ੍ਰਾਫ ਸ਼ੁਰੂ ਕਰਦੇ ਹੋ ਵਿੱਚੋਂ ਇੱਕ ਅੱਧਾ ਕੋਈ ਸਟੇਟਮੈਂਟ ਤੁਹਾਡੇ ਤੋਂ ਮਿਸ ਹੋ ਗਈ ਜਾਂ ਇੱਕ ਅੱਧੀ ਤੁਹਾਡੇ ਤੋਂ ਲਾਈਨ ਮਿਸ ਹੋ ਗਈ, ਤਾਂ ਉਹਦੇ ਵਿੱਚ ਕੀ ਹੈ ਕਿ ਜੇ ਤੁਸੀਂ ਪ੍ਰੋਪਰ ਇੰਟਰੋ ਲਿਖੀ, ਪ੍ਰੋਪਰ ਓਵਰਆਲ ਲਿਖਦੇ, ਬਿਗ ਬੀ ਦੇ ਵਿੱਚ ਕੋਈ ਇਨਫੋਰਮੇਸ਼ਨ ਮਿਸ ਵੀ ਹੋ ਗਈ ਤਾਂ ਵੀ ਤੁਹਾਡੇ 6 ਜਾਂ 6.5 ਬੈਂਡ ਆਰਾਮ ਦੇ ਨਾਲ ਆ ਜਾਣਗੇ। ਇਸ ਕਰਕੇ ਓਵਰਆਲ ਪਹਿਲਾਂ ਲਿਖਣ ਦਾ ਇਹ ਫਾਇਦਾ, ਕਹਿੰਦੇ ਕਿ ਟਾਈਮ ਮੈਨੇਜਮੈਂਟ ਪੂਅਰ ਹੁੰਦੀ ਹੈ, ਉਹਨਾਂ ਤੋਂ ਇੱਕ ਅੱਧੀ ਜੇ ਲਾਈਨ ਐਂਡ 'ਤੇ ਰਹਿ ਵੀ ਗਈ ਹੈ ਤਾਂ ਇਹ ਡਜ਼ਨਟ ਮੈਟਰ, ਤੁਹਾਡਾ ਬਾਕੀ ਡਾਟਾ ਜਿਹੜਾ ਹੈਗਾ ਉਹ ਚੈੱਕ ਹੋ ਗਿਆ, ਤੁਹਾਡੇ ਕੀ ਹੈ ਕਿ 6 ਬੈਂਡ ਆਰਾਮ ਨਾਲ ਆ ਜਾਣਗੇ, ਜਿਹੜੀ ਆਪਣੀ ਬੇਸਿਕ ਰਿਕੁਆਇਰਮੈਂਟ ਹੈ। ਹੁਣ ਬਿਨਾਂ ਟਾਈਮ ਵੇਸਟ ਸ਼ੁਰੂ ਕਰਦੇ ਹਾਂ, ਇਹਦੇ ਵਿੱਚ ਹੀ ਪਹਿਲਾਂ ਕੰਪੈਰੀਜ਼ਨ ਕਰ ਲਈਏ ਕਿ ਸਭ ਤੋਂ ਜ਼ਿਆਦਾ ਸੇਲ 1990 ਵਿੱਚ ਕਿਹਦੀ ਸੀ, ਕਿਹੜੀ ਕੰਪਨੀ ਦੀ ਸੀ, ਨੋਕੀਆ, ਨੋਕੀਆ ਇਨ 1990, ਦਾ ਮੈਕਸਿਮਮ ਪਰਸੈਂਟੇਜ, ਪਰਸੈਂਟੇਜ ਕਿਉਂ ਲਗਾਇਆ ਮੈਂ, ਆਪਾਂ ਨੂੰ ਪਰਸੈਂਟੇਜ ਦਿੱਤੀ ਗਈ, ਪਰਸੈਂਟੇਜ ਆਫ ਸੇਲ ਵਾਸ ਆਫ ਨੋਕੀਆ ਕੰਪਨੀ, ਜੇ ਆਪਾਂ ਕਹਿ ਸਕਦੇ ਮੈਕਸਿਮ ਪਰਸੈਂਟੇਜ ਆਫ ਦਾ ਸੇਲ ਆਫ ਦਾ ਮੋਬਾਈਲ ਫੋਨਸ ਵੀ ਲਿਖ ਸਕਦੇ ਹਾਂ, ਵਾਸ ਆਫ ਦਾ ਨੋਕੀਆ ਕੰਪਨੀ ਵਿਚ ਵਾਸ ਰਿਕਾਰਡਿਡ ਐਜ ਕਿੰਨੀ ਹੋਈ, 20%। ਠੀਕ ਹੈ, ਹੁਣ ਜਿਹੜੀ ਆਹ ਵਾਲੀ ਸਟੇਟਮੈਂਟ ਹੈ ਵਿਚ ਵਾਸ ਰਿਕਾਰਡਿਡ ਐਜ, ਇਹਨੂੰ ਆਪਾਂ ਵੇਰੀਏਸ਼ਨ ਨਾਲ ਲਿਖ ਸਕਦੇ ਹਾਂ, ਇਹਨੂੰ ਆਪਾਂ ਇੱਦਾਂ ਵੀ ਲਿਖ ਸਕਦੇ ਐਡ ਦੈਟ ਵਾਸ ਸੀਨ ਐਜ, ਜਾਂ ਸਿੰਪਲ ਲਿਖ ਸਕਦੇ ਹਾਂ ਵਿਚ ਅਕਾਊਂਟਿਡ ਫੋਰ, ਠੀਕ ਹੈ, ਜਾਂ ਆਪਾਂ ਸਿੰਪਲ ਕਹਿ ਸਕਦੇ ਹਾਂ ਕਿ ਇਟ ਵਾਸ ਅਬਜ਼ਰਵਡ ਐਜ, ਇਟ ਵਾਸ ਨੋਟਿਸਡ ਐਜ, ਜਿੱਦਾਂ ਮਰਜ਼ੀ ਲਿਖ ਲਓ, ਬਟ ਮਤਲਬ ਸਾਰਿਆਂ ਦਾ ਇੱਕੋ ਹੀ ਨਿਕਲੂਗਾ। ਹਮੇਸ਼ਾ ਇੱਧਰੋਂ ਲਾਈਨ ਗ੍ਰਾਫ ਸ਼ੁਰੂ ਕਰਨਾ, ਕਦੇ ਵਿਚਾਰੋ ਨਹੀਂ ਕਰਨਾ, ਕਦੇ ਇੱਥੋਂ ਨਹੀਂ ਕਰਨਾ, ਹਮੇਸ਼ਾ ਤੁਸੀਂ ਆਪਦੇ ਐਕਿਊਟ ਜਿਹੜੀ ਲੈਫਟ ਸਾਈਡ ਦੇ ਉੱਪਰੋਂ ਲਾਈਨ ਗ੍ਰਾਫ ਸ਼ੁਰੂ ਕਰਨਾ, ਇਹ ਪੁਆਇੰਟ ਤੁਸੀਂ ਯਾਦ ਰੱਖਣਾ। ਠੀਕ ਹੈ, ਕਲੀਅਰ ਹੈ ਸਾਰਿਆਂ ਨੂੰ? ਠੀਕ ਹੈ, ਵੈਰੀ ਗੁੱਡ। ਅੱਗੇ ਆਪਣੀ ਇਹਦੀ ਸੇਲ ਹੈ, ਆਪਾਂ ਟ੍ਰੈਂਡ ਵੇਖੀਏ, ਵਧੀਆ ਕਿ ਘਟੀਆ, ਆਰਤੀ ਵਧੀਆ ਜੀ, ਵਧੀਆ ਕਿ ਮਤਲਬ ਕਿ ਕਿੱਥੋਂ ਤੱਕ ਵਧੀਆ, 1994 ਤੱਕ ਵਧੀਆ, ਮੈਂ ਕਹਾਂ 1990 ਵਿੱਚ, 91 ਵਿੱਚ ਵੀ ਵਧੀ, 92 ਵਿੱਚ ਵੀ ਵਧੀ, 93 ਵਿੱਚ, 94 ਵਿੱਚ, ਮਤਲਬ ਇਹ ਲਗਾਤਾਰ ਵੱਧ ਰਹੀ ਹੈ। ਲਗਾਤਾਰ ਦੇ ਲਈ ਸ਼ਬਦ ਕੀ ਹੁੰਦਾ, ਲਗਾਤਾਰ, ਕੰਟੀਨਿਊਸ। ਠੀਕ ਹੈ, ਹੁਣ ਇਹਦੇ ਵਿੱਚ ਆਪਾਂ ਈਡੀ ਤੇ ਐਲ ਵਾਈ ਵਾਲੀ ਚੀਜ਼ ਲਗਾਵਾਂਗੇ, ਵਧੀ ਮਤਲਬ ਵਰਬ ਕੀ ਹੋ ਗਿਆ, ਇਨਕਰੀਜ਼, ਇਨਕਰੀਜ਼ ਦੇ ਨਾਲ ਸੈਕਿੰਡ ਫਾਰਮ ਇਨਕਰੀਜ਼, ਕੰਟੀਨਿਊਸ ਦੇ ਨਾਲ ਐਲ ਵਾਈ ਲਾਵਾਂਗੇ, ਕੰਟੀਨਿਊਸ। ਠੀਕ ਹੈ, ਆਪਾਂ ਜਿੰਨੇ ਹੋ ਸਕਦੇ ਆਪਾਂ ਕੰਟਰਾਸਟਿੰਗ ਵਾਲੇ ਜਿਹੜੇ ਕਨੈਕਟਰ ਲਗਾਵਾਂਗੇ, ਵਾਈਲ ਇਟ, ਇੱਕ ਕੀ ਹੋ ਗਿਆ, ਸੇਲ ਹੋ ਗਈ, ਇਨਕਰੀਜ਼ਡ, ਇਨਕਰੀਜ਼ ਕੀ ਹੋ ਗਿਆ ਆਪਣਾ, ਜਿਹੜਾ ਮੈਂ ਈਡੀ ਵਾਲਾ ਕਹਿੰਦਾ ਸੀਗਾ, ਵਰਬ ਦੀ ਫਸਟ ਫਾਰਮ ਪਲੱਸ ਈਡੀ, ਮਤਲਬ ਕਿ ਵਰਬ ਦੀ ਸੈਕਿੰਡ ਫਾਰਮ ਹੋ ਗਈ ਇੱਥੇ। ਠੀਕ ਹੈ, ਇਹ ਵਰਬ ਦੀ ਸੈਕਿੰਡ ਫਾਰਮ ਹੋ ਗਈ। ਠੀਕ ਹੈ, ਡਿਗਰੀ ਆਫ ਚੇਂਜ ਕੀ ਹੈ, ਕੰਟੀਨਿਊਸ ਚੇਂਜ ਹੈ, ਇੱਥੇ ਕੰਟੀ ਨਿਊਜ਼ ਤੇ ਮਗਰ ਐਲ ਵਾਈ ਆਪਾਂ ਪਤਾ, ਜਿਹੜੀ ਮੈਂ ਐਲ ਵਾਈ ਦੀ ਗੱਲ ਕਰਦਾ ਸੀਗਾ, ਜੇ ਤੁਸੀਂ ਲਿਖਣਾ ਨਹੀਂ, ਇਹ ਸਿਰਫ ਤੁਹਾਡੀ ਅੰਡਰਸਟੈਂਡਿੰਗ ਦੇ ਲਈ ਮੈਂ ਦੱਸੀ ਜਾਣਾ, ਹੁਣ ਮੈਂ ਰੱਬ ਵੀ ਕਰ ਦਿੰਦਾ। ਠੀਕ ਹੈ, ਇਨਕਰੀਜ਼ ਕੰਟੀਨਿਊਸਲੀ, ਠੀਕ ਹੈ, ਅਤੇ ਕਿੰਨੀ ਹੋ ਗਈ,
30% लगभग ਉਹ ਬਾਕੀ ਕਹਿ ਸਕਦੇ ਹਾਂ ਕਲੀਅਰ ਐਂਡ ਇਟ ਵਾਸ ਅਬਜ਼ਰਵਡ ਐਜ਼ ਨੀਅਰਲੀ ਜਾਂ ਅਪਰੋਕਸੀਮੇਟਲੀ ਜਾਂ ਰਫਲੀ 30% ਇਨ ਕਿਹੜਾ ਸਾਲ ਆ ਗਿਆ ਠੀਕ ਹੈ ਨਾ ਇਨ 1994 ਜਾਂ ਆਪਾਂ ਸਟਾਰਟਿੰਗ ਚ ਵੀ ਲਿਖ ਸਕਦੇ ਹਾਂ ਇਟ ਰੀਜ਼ ਕੰਟੀਨਿਊਸਲੀ ਫਰੋਮ 1990 ਟੂ 1994 ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਸੀਗੇ ਫਰੋਮ 1994 ਟੂ ਸੋਰੀ 1992 1994 ਠੀਕ ਹੈ ਜੇ ਤੁਸੀਂ ਇਹ ਨਹੀਂ ਲਿਖਣਾ ਤਾਂ ਤੁਸੀਂ ਇੱਥੇ ਦੇਖ ਲੈਣਾ ਇਟ ਵਾਸ ਅਬਜ਼ਰਵਡ 30% ਇਨ 1994 ਠੀਕ ਹੈ ਜੀ ਟਾਈਮ ਪੀਰੀਅਡ ਕੀ ਹੁੰਦਾ ਫਰੋਮ ਕਿਵੇਂ ਲੱਗਦਾ ਮੈਂ ਰੋਜ਼ 3 ਤੋਂ 5 ਵਜੇ ਤੱਕ ਪੜ੍ਹਦਾ ਹਾਂ ਆਈ ਸਟੱਡੀ ਫਰੋਮ 3 ਟੂ 5 ਮੈਂ 3 ਅਤੇ 5 ਦੇ ਵਿਚਕਾਰ ਪੜ੍ਹਦਾ ਹਾਂ ਆਈ ਸਟੱਡੀ ਬਿਟਵੀਨ 3 ਐਂਡ 5 ਠੀਕ ਹੈ ਜੀ ਇੱਥੇ ਲਗਾ ਦੋ ਇੱਥੇ ਲਗਾ ਮਤਲਬ ਐਂਡ ਤੇ ਲਗਾ ਦੋ ਠੀਕ ਹੈ ਸੋ ਆਪਾਂ ਇਹ ਚੀਜ਼ ਯਾਦ ਰੱਖੀਏ ਠੀਕ ਹੈ ਉਸ ਤੋਂ ਬਾਅਦ ਆਪਾਂ ਵੇਖੀਏ ਇਹ 1994 ਤੋਂ ਇਹ ਘਟੀ ਹੈ ਕਿ ਵਧੀ ਹੈ ਘਟੀ ਨੂੰ ਆਪਾਂ ਕੀ ਕਹਾਂਗੇ ਡਿਕਰੀਜ਼ ਹੋਰ ਆਪਾਂ ਕੀ ਕਹਿ ਸਕਦੇ ਹਾਂ ਡਿਕਲਾਈਨ ਹੋਰ ਆਪਾਂ ਕੀ ਕਹਿ ਸਕਦੇ ਹਾਂ ਫੈਲ ਠੀਕ ਹੈ ਹੋਰ ਵੀ ਬਹੁਤ ਸਾਰੇ ਸਿਨੋਨਿਮਸ ਆਪਾਂ ਕਹਿੰਦੇ ਹਾਂ ਡਿਕਰੀਜ਼ ਬਹੁਤ ਹੈ ਠੀਕ ਹੈ ਘਟੀ ਕਿਵੇਂ ਹੈ ਤੇਜ਼ੀ ਨਾਲ ਘਟੀ ਹੈ ਕਿ ਥੋੜਾ ਜਿਹਾ ਘਟੀ ਹੈ ਤੇਜ਼ੀ ਨਾਲ ਤੇਜ਼ੀ ਨਾਲ ਘਟੀ ਹੈ ਮਤਲਬ ਕਿ ਰੈਪਿਡ ਰੈਪਿਡ ਚੇਂਜ ਹੈ ਠੀਕ ਹੈ ਰੈਪਿਡ ਜਾਂ ਸ਼ਾਰਪ ਆਪਾਂ ਕਹਿ ਸਕਦੇ ਹਾਂ ਫਿਰ ਇੱਥੇ ਆਪਾਂ ਲਿਖਾਂਗੇ ਹਾਊਐਵਰ ਆਪਾਂ ਇਹ ਸ਼ਬਦ ਵਰਤੀ ਜਾਂਦੇ ਹਾਂ ਜਦੋਂ ਆਪਾਂ ਲਾਈਨ ਨਾਲ ਕਹਿੰਦੇ ਆਪਾਂ ਦਿੱਤਾ ਹੁੰਦਾ ਨਾ ਉਹਨੇ ਕਿ ਮੇਕ ਕੰਪੈਰੀਸਨਸ ਵੇਅਰ ਰੈਲੇਵੈਂਟ ਠੀਕ ਹੈ ਹਾਊਐਵਰ ਦ ਸੇਲ ਆਫ ਕਿਹੜੀ ਕੰਪਨੀ ਹੈ ਨੋਕੀਆ ਆਫ ਮੋਬਾਈਲ ਫੋਨਸ ਆਫ ਕਿਹੜੀ ਕੰਪਨੀ ਨੋਕੀਆ ਆਫ ਨੋਕੀਆ ਠੀਕ ਹੈ ਡਿਕਰੀਸ ਨੂੰ ਆਪਾਂ ਡ੍ਰੌਪ ਵੀ ਕਹਿ ਸਕਦੇ ਹਾਂ ਡ੍ਰੌਪ ਦੀ ਵਰਬ ਦੀ ਸੈਕਿੰਡ ਫਾਰਮ ਈਡੀਅਲ ਕੀ ਲੱਗ ਗਿਆ ਡ੍ਰੌਪਡ ਠੀਕ ਹੈ ਥੱਲੇ ਤੇਜ਼ੀ ਨਾਲ ਮਤਲਬ ਸ਼ਾਰਪ ਚੇਂਜ ਹੈ ਸ਼ਾਰਪ ਦੇ ਨਾਲ ਕੀ ਲਾਉਂਗਾ ਮੈਂ ਐਨ ਵਨ ਤੁਸੀਂ ਗਲਤੀ ਕੀ ਕਰਦੇ ਹੋ ਸਾਰੇ ਸਟੂਡੈਂਟਸ ਠੀਕ ਹੈ ਮੇਰੇ ਸਟੂਡੈਂਟਸ ਵੀ ਇਹੀ ਗਲਤੀ ਕਰਦੇ ਦ ਸੇਲ ਆਫ ਮੋਬਾਈਲ ਫੋਨ ਆਫ ਨੋਕੀਆ ਵਾਸ ਡ੍ਰੌਪਡ ਸ਼ਾਰਪ ਆਪਾਂ ਵਾਸ ਕਿਤੇ ਨਹੀਂ ਲਗਾ ਰਹੇ ਸਿਰਫ ਆਪਾਂ ਈਡੀ ਲਗਾ ਰਹੇ ਹਾਂ ਅਤੇ ਐਲ ਵਾਈ ਲਗਾ ਰਹੇ ਹਾਂ ਜਿਹੜਾ ਆਪਣਾ ਸਭ ਤੋਂ ਫੰਡਾਮੈਂਟਲ ਬੇਸਿਕ ਚੀਜ਼ ਹੈ ਜਿਹਦੇ ਨਾਲ ਆਪਾਂ ਅੱਗੇ 6-6.5 ਬੈਂਡ ਤੋਂ ਉੱਪਰ ਕੋਈ ਨਹੀਂ ਰੁਕ ਸਕਦਾ ਇਸ ਤੋਂ ਬਾਅਦ 7-7.5 ਬੈਂਡ ਵਾਲੀ ਵੀਡੀਓਸ ਵੀ ਆਪਣੇ ਤੁਸੀਂ ਚੈਨਲ ਦੇ ਪ੍ਰੋਗਰਾਮ ਨਾਲ ਵੇਖ ਸਕਦੇ ਹੋ ਜਦੋਂ ਵੀ ਦੇਖਣਾ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ ਬਟ ਅੱਜ ਆਪਾਂ ਜਮਾ ਬੇਸਿਕ ਜੇ ਆਪਾਂ ਕਹੀਏ ਸਿਰਫ 6-6.5 ਬੈਂਡ ਲੈਣ ਵਾਸਤੇ ਸਭ ਤੋਂ ਆਸਾਨ ਤੇ ਸਭ ਤੋਂ ਜਿਹੜਾ ਵਰਕ ਕਰਦਾ ਤਰੀਕਾ ਠੀਕ ਹੈ ਉਹ ਆਪਾਂ ਗੱਲ ਕਰ ਰਹੇ ਹਾਂ ਇੱਥੇ ਫਿਰ ਆਪਾਂ ਈਡੀ ਤੇ ਐਲਵਾਈ ਲੱਗ ਗਿਆ ਆਪਾਂ ਡ੍ਰੌਪ ਸ਼ਾਰਪਲੀ ਅਤੇ ਕਿੰਨੀ ਆ ਗਈ ਇਹਦੇ 10% ਐਂਡ ਇਟ ਵਾਸ ਨੋਟਿਸਡ ਐਜ਼ 10% ਠੀਕ ਹੈ ਨਾ ਸੇਮ ਮੋਬਾਈਲ ਫੋਨ ਕੇ ਡ੍ਰੌਪ ਸ਼ਾਰਪਲੀ ਇੱਥੇ ਆਪਾਂ ਟਾਈਮ ਦੱਸ ਰਹੇ ਹਾਂ ਇਨ 1995 ਜਾਂ ਟਾਈਮ ਤੁਸੀਂ ਇੱਥੇ ਵੀ ਦੱਸ ਸਕਦੇ ਸੀਗੇ ਸ਼ਾਰਪਲੀ ਇਨ 1995 ਐਂਡ ਇਟ ਵਾਸ ਨੋਟਿਸਡ 10% ਠੀਕ ਹੈ ਉਦੋਂ ਬਾਅਦ ਕੀ ਹੈ ਸੇਮ ਰਹੀ ਹੈ ਜਦੋਂ ਚੇਂਜ ਹੁੰਦਾ ਹੈ ਚੇਂਜ ਤਾਂ ਹੁੰਦਾ ਇਨਕਰੀਜ਼ ਡਿਕਰੀਜ਼ ਜਦੋਂ ਚੇਂਜ ਨਹੀਂ ਹੋਇਆ ਉਦੋਂ ਈਡੀਆਰ ਵਾਈ ਨਹੀਂ ਲੱਗੂਗਾ ਠੀਕ ਹੈ ਹੁਣ ਇੱਥੇ ਆਪਾਂ ਕੀ ਕਹਾਂਗੇ 1995 ਤੋਂ ਲੈ ਕੇ 1999 ਤੱਕ ਜਿਹੜੀ ਸੇਲ ਹੈਗੀ ਆ ਉਹ ਕਿਹੜੀ ਆ ਸੇਮ ਰਹੀ ਹੈ ਠੀਕ ਹੈ ਸੇਮ ਰਹੀ ਹੈ ਜਾਂ ਮੈਂ ਵੀ ਕਹਿ ਸਕਦੇ ਬਚੇ ਹੋਏ ਸਮੇਂ ਦੇ ਲਈ ਬਚੇ ਹੋਏ ਸਮੇਂ ਨੂੰ ਕੀ ਕਹਾਂਗੇ ਲਈ ਕਿਹੜੀ ਪ੍ਰਪੋਜੀਸ਼ਨ ਲਈ ਫੋਰ ਰਿਮੇਨਿੰਗ ਟਾਈਮ ਸਪੈਨ ਠੀਕ ਹੈ ਦ ਸੇਮ ਆਫ ਮੋਬਾਈਲ ਆਫ ਨੋਕੀਆ ਕੰਪਨੀ ਰਿਮੇਨ ਈਡੀ ਤਾਂ ਲਾਵਾਂਗੇ ਐਲ ਵਾਈ ਨਹੀਂ ਲੱਗੂ ਕਿਉਂਕਿ ਡਿਗਰੀ ਆਫ ਚੇਂਜ ਕੋਈ ਨਹੀਂ ਹੈ ਰਿਮੇਨ ਸੇਮ ਐਟ ਕਿੰਨੇ ਪਰਸੈਂਟ ਦੇ ਐਟ 10% ਠੀਕ ਹੈ ਜੇ ਆਪਾਂ ਜੇ ਕਹਿੰਦੇ ਐਟ ਰਫਲੀ 10% ਠੀਕ ਹੈ ਹੁਣ ਤੁਸੀਂ ਮੈਨੂੰ ਜੇ ਦੱਸੋ ਇਹਦੇ ਵਿੱਚ ਆਪਾਂ ਬਾਸ ਵਰਕ ਇੱਥੇ ਕਿੰਨਾ ਕੁ ਲਗਾਇਆ ਦੇਖੋ ਪਹਿਲਾਂ ਤਾਂ ਆਪਣਾ ਇਹ ਆ ਗਿਆ ਕਿ ਪਹਿਲਾਂ ਤਾਂ ਆਪਾਂ ਸੇਲ ਦੱਸਦੇ ਸੀਗੇ ਕਿੰਨੀ ਸੀ ਉਸ ਤੋਂ ਬਾਅਦ ਕੀ ਆ ਗਿਆ ਆਪਣਾ ਇਨਕਰੀਜ਼ਡ ਉਸ ਤੋਂ ਬਾਅਦ ਠੀਕ ਹੈ ਕੰਟੀਨਿਊਸਲੀ ਐਲ ਵਾਈ ਲਾ ਲਿਆ ਇੱਥੇ ਆਪਾਂ ਉਸ ਤੋਂ ਬਾਅਦ ਫਿਰ ਆਪਣਾ ਕੀ ਆ ਗਿਆ ਨੋਕੀਆ ਫੋਨ ਦੀ ਸੇਲ ਜਿਹੜੀ ਹੈ ਡ੍ਰੌਪਡ ਈਡੀ ਆ ਗਿਆ ਐਲ ਵਾਈ ਆ ਗਿਆ ਮਤਲਬ ਇਹਦੇ ਵਿੱਚ ਆਪਾਂ ਬਾਸ ਵਰਕ ਨਹੀਂ ਯੂਜ਼ ਕਰ ਇਹ ਸਿੰਪਲੈਸਟ ਤਰੀਕਾ ਹੈਗਾ ਤੇ ਵਰਕਿੰਗ ਤਰੀਕਾ ਹੈਗਾ ਇਵਨ ਹੁਣ ਆਪਾਂ ਸਿਮਿਲਰਲੀ ਸ਼ੁਰੂ ਕਰਦੇ ਹਾਂ ਐਪਲ ਕੰਪਨੀ ਦੀ ਠੀਕ ਹੈ ਐਪਲ ਕੰਪਨੀ ਦੀ ਸੇਲ ਤੁਸੀਂ ਦੇਖੋਗੇ ਨੀਚੇ ਤੱਕ ਲਫੀਰ ਦੇਖਿਓ ਬਲੈਕਬੋਰਡ ਤੋਂ ਹੋ ਗਿਆ ਬਲੈਕਬੋਰਡ ਕਿ ਨਹੀਂ
ਠੀਕ ਹੈ ਜੀ, ਹੁਣ ਐਪਲ ਆਪਾਂ ਸ਼ੁਰੂ ਕਰਦੇ ਹਾਂ, ਅਗਲੇ ਦਿਨ ਤੋਂ ਪਹੁੰਚਣਾ ਜ਼ਿਆਦਾ ਆਪਾਂ ਪਹਿਰਾ ਬਦਲ ਸਕਦੇ ਹਾਂ, ਜੇ ਪਹਿਰਾ ਨਹੀਂ ਬਦਲਦਾ ਤਾਂ ਸਿੰਪਲ ਸ਼ੁਰੂ ਕਰਦੇ ਹਾਂ। ਮੂਵਿੰਗ ਫਰਦਰ ਫਰਦਰ ਟੂ ਦਾ ਕਿਹੜੀ ਕੰਪਨੀ ਚਲੀ ਗਿਆ ਆਪਾਂ ਨੂੰ ਅੰਦਰ ਐਪਲ ਕੰਪਨੀ। ਠੀਕ ਹੈ, ਜਿਵੇਂ ਸਿੰਪਲ ਤਰੀਕਾ ਮੈਂ ਦੱਸ ਰਿਹਾ, ਕਈ ਵੀਡੀਓ ਵਾਲੇ ਇਹ ਵੀ ਕਮੈਂਟ ਕਰਨਗੇ ਕਿ ਸਰ ਬਹੁਤ ਸਿੰਪਲ ਕਰ ਰਹੇ ਆ, ਕਿ ਸਰ ਨੂੰ ਪਤਾ ਨਹੀਂ ਹੋਰ ਕਿਵੇਂ ਘੈਂਟ ਤਰੀਕੇ ਨਾਲ, ਪਰ ਸਾਨੂੰ ਸਾਰੇ ਤਰੀਕੇ ਆਉਂਦੇ ਆ। ਅਸੀਂ ਸੋਚਦੇ ਹਾਂ ਕਿ ਅਸੀਂ ਬੈਡ ਲਵਾਉਣੇ ਬੱਚਿਆਂ ਨੂੰ, ਜ਼ਰੂਰੀ ਨਹੀਂ ਕਿ ਔਖੇ ਰਾਹ ਦੇ ਸੌਖੇ ਰਾਹ ਦੇ। ਠੀਕ ਹੈ, ਐਪਲ ਕੰਪਨੀ ਦੀ ਸੇਲ 1990 ਤੋਂ ਲੈ ਕੇ 92 ਤੱਕ ਕਿੰਨੀ ਸੇਮ ਸੀਗੀ ਕਿ ਬਦਲੀ ਸੀ? ਸੇਮ ਸੇਮ ਹੈ। ਕਿੰਨੇ ਦੇ ਸੇਮ ਹੈ? 10% 10%। ਮੂਵਿੰਗ ਫਰਦਰ ਟੂ ਦਾ ਐਪਲ ਕੰਪਨੀ ਦਾ ਸੇਲ ਆਫ ਐਪਲ ਕੰਪਨੀਜ਼ ਮੋਬਾਈਲ ਫੋਨ ਜਾਂ ਸੈੱਲ ਫੋਨ, ਠੀਕ ਹੈ, ਵਾਸ 10% ਇਨ 1990 ਵਿਚ ਰਿਮੇਨਡ ਸੇਮ ਟਿਲ 1992। ਠੀਕ ਹੈ, ਵਾਸ 10% ਇਨ ਇਨੀਸ਼ੀਅਲ ਈਅਰ। ਇਨੀਸ਼ੀਅਲ ਈਅਰ ਕਿਹੜਾ ਹੁੰਦਾ? ਪਹਿਲਾ ਸਾਲ। ਠੀਕ ਹੈ, ਵਿਚ ਵਿਚ ਨੂੰ ਆਪਾਂ ਪੰਜਾਬੀ 'ਚ ਕੀ ਵੀ ਕਹਿੰਦੇ ਹਾਂ, ਜੋ ਜੋ ਸੇਮ ਰਹੀ 1992 ਤੱਕ ਨੂੰ ਕੀ ਕਹਿ ਰਹੇ ਹਾਂ? ਟਿਲ। ਠੀਕ ਹੈ, ਵਿਚ ਰਿਮੇਨਡ ਕੋਂਸਟੈਂਟ ਕਹਿ ਲਓ ਜਾਂ ਤੁਸੀਂ ਅਨਚੇਂਜ ਕਹਿ ਲਓ ਟਿਲ 1992। ਇੱਥੋਂ ਤੱਕ ਕਲੀਅਰ ਆ ਤੁਹਾਨੂੰ? ਉਸ ਤੋਂ ਬਾਅਦ 1993 ਦੇ ਵਿੱਚ ਵਧੀ ਹੈ, ਪਰ ਕਿੰਨੀ ਕੁ ਵਧੀ ਹੈ? ਸਲਾਈਟ ਹਲਕਾ ਹਲਕਾ ਚੇਂਜ, ਮਤਲਬ ਸਲਾਈਟ ਈਡੀ ਤੇ ਵਗੈਰਾ ਲਗਾਵਾਂਗੇ ਆਪਾਂ। ਹੁਣ ਤੁਸੀਂ ਮੈਨੂੰ ਦੱਸੋ ਇੱਥੇ ਮੈਂ ਕੀ ਲਿਖਿਆ? ਚਲੋ ਮੈਂ ਸਾਲ ਤਾਂ ਲਿਖਦਾ, ਠੀਕ ਹੈ ਨਾ। ਹਾਊਐਵਰ ਇਨ 1993 ਲਖਮੀ ਸਿੰਘ ਕਿਵੇਂ ਲਾਈਨ ਬਣਾਵਾਂਗੇ ਦਾ ਸੇਲ? ਦਾ ਸੇਲ ਵਾਸ ਸਲਾਈਟਲੀ ਪੌਜ਼ ਹੋਇਆ, ਪੌਜ਼ ਵਾਲੀ ਗਲਤੀ ਕਰੀ ਜਨਾ। ਦਾ ਸੇਲ ਇਨ ਵਧੀ ਵਧੀ ਨੂੰ ਕੀ ਕਹਾਂਗੇ? ਇਨਕਲਾਈਨਡ ਈਡੀ ਲਾਵਾਂਗੇ ਸਲਾਈਟਲੀ, ਬਹੁਤ ਨਹੀਂ ਕਰਵਾਉਣਾ, ਇਹ ਤੇਰੀ ਐਰਰ ਸੀਗੀ, ਹਮੇਸ਼ਾ ਦੂਰ ਕਰ ਦਿੰਦੇ। ਇਨ 1993 ਦਾ ਸੇਲ ਇਨਕਲਾਈਨਡ ਸਿਨੋਨਿਮ ਸਭਾ ਵਰਤੋ, ਸਲਾਈਡ ਦੇ ਨਾਲ ਐਲ ਵਾਈ ਲੱਗ ਗਿਆ, ਯੈਸ ਸਰ, ਸਲਾਈਡਲੀ ਐਂਡ ਇਟ ਅਕਾਊਂਟਡ ਫੋਰ, ਅਕਾਊਂਟਡ ਫੋਰ ਜੇ ਲਿਖਣਾ ਲਿਖ ਦੋ, ਜੇ ਨਹੀਂ ਲਿਖਣਾ ਤਾਂ ਵੀ ਕੋਈ ਗੱਲ ਨਹੀਂ। ਠੀਕ ਹੈ, ਐਂਡ ਇਟ ਅਕਾਊਂਟਡ ਫੋਰ 11 ਜਾਂ 12 ਲਿਖ ਦੋ, ਨਹੀਂ ਤਾਂ ਵੈਸੇ ਮੈਂ ਕਹੂੰਗਾ ਇਹਦੀ ਆਪਾਂ ਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ। ਠੀਕ ਹੈ, ਉਸ ਤੋਂ ਬਾਅਦ 1995 ਦੇ ਵਿੱਚ ਸੇਲ, ਵੈਸੇ ਤਾਂ ਦੋਵਾਂ ਸਾਲਾਂ ਵਾਸਤੇ ਵਧੀ 94-95, ਬਟ ਆਹ ਕੰਟੀਨਿਊਸ ਬਣ ਜੂਗਾ ਕਿ ਇਹ ਆਪਣੀ ਫਿਰ ਤੇਜ਼ੀ ਨਾਲ ਤਾਂ ਵਧੀ ਹੈ, ਤੇਜ਼ੀ ਨਾਲ ਆਪਾਂ ਕੀ ਕਹਾਂਗੇ? ਰੈਪਿਡ ਕਹਿ ਸਕਦੇ, ਸ਼ਾਰਪ ਸ਼ਾਰਪ ਬਦਲਦੇ, ਇੱਥੇ ਰੈਪਿਡ ਆਊਗਾ। ਹੁਣ ਜਿੱਥੇ ਆਪਾਂ ਕਹਾਂਗੇ ਜਦੋਂ ਕੋਈ ਵਧੀਆ ਜਿਹਾ ਟ੍ਰੈਂਡ ਆਵੇ ਨਾ, ਮਤਲਬ ਕਿ ਅਲੱਗ ਜਿਹਾ ਟ੍ਰੈਂਡ, ਉਦੋਂ ਸ਼ਬਦ ਤੁਸੀਂ ਯੂਜ਼ ਕਰਿਆ ਕਰੋ ਇੰਟਰਸਟਿੰਗ। ਇੰਟਰਸਟਿੰਗਲੀ ਸੇਲ ਆਫ ਐਪਲ ਕੰਪਨੀ ਉੱਪਰ ਗਈ, ਉੱਪਰ ਗਈ ਨੂੰ ਆਪਾਂ ਕੀ ਕਹੀਏ ਕਿ ਸਵੈਲ ਕਹਿ ਸਕਦੇ, ਮਤਲਬ ਤੋਂ ਆਪਣੇ ਪੈਰ ਤੇ ਸੂਜ ਆ ਜਾਂਦੀ, ਆਪਾਂ ਕੀ ਕਹਿੰਦੇ ਹਾਂ ਯਾਰ ਮੇਰੇ ਪੈਰ ਤੇ ਸਵੈਲਿੰਗ ਆ ਗਈ, ਜਦੋਂ ਸਵੈਲਿੰਗ ਤੋਂ ਦੇ ਭਰੇ ਨਾਲ ਜੇ ਪੀੜ ਆਪਣੇ ਆਪਣੀ ਬਾਹ ਦਾ ਸਾਈਜ਼ ਵੱਡਾ ਹੁੰਦਾ ਕਿ ਛੋਟਾ ਹੁੰਦਾ? ਵੱਡਾ ਹੁੰਦਾ, ਵੱਡਾ ਮਤਲਬ ਕਿ ਉਹ ਸਵੈਲਿੰਗ ਆ ਜਾਂਦੀ ਹੈ। ਠੀਕ ਹੈ, ਦ ਸੇਲ ਆਫ ਦ ਐਪਲ ਐਪਲ ਕੰਪਨੀ ਸਵੈਲ, ਸਵੈਲ ਦੀ ਨਾਲ ਇੰਗਲੀ ਲੱਗ ਗਿਆ ਸਵੈਲਡ। ਠੀਕ ਹੈ, ਉੱਪਰ ਨੂੰ ਗਿਆ, ਰੈਪਿਡ ਆਪਾਂ ਵਰਤ ਰਹੇ ਸੀ, ਸ਼ਾਰਪ ਵਰਤਿਆ ਸੀ, ਸ਼ਾਰਪ ਵਰਤਿਆ ਸੀਗਾ ਆਪਾਂ, ਰੈਪਿਡ ਨਹੀਂ ਵਰਤਿਆ ਸੀਗਾ। ਠੀਕ ਹੈ, ਸਵੈਲਡ ਰੈਪਿਡਲੀ ਐਂਡ ਰੀਚਡ, ਹੁਣ ਆਪਾਂ ਇੱਟ ਅਕਾਊਂਟਡ ਦੀ ਜਗ੍ਹਾ ਤੇ ਰੀਚ ਵੀ ਵਰਤ ਸਕਦੇ, ਰੀਚ ਦੇ ਨਾਲ ਇਹਨੇ ਐਡ ਕੁਛ ਨਹੀਂ ਵਰਤਣਾ, ਐਂਡ ਰੀਚਡ ਨੀਅਰਲੀ 30% 29%। ਠੀਕ ਹੈ, ਨੀਅਰਲੀ 30%। ਠੀਕ ਹੈ ਜੀ, ਇੱਥੋਂ ਤੱਕ ਥੋੜ੍ਹਾ ਜਿਹਾ ਹੋ ਗਿਆ ਕਲੀਅਰ। ਉਸ ਤੋਂ ਬਾਅਦ ਥੱਲੇ ਕਿਹੜਾ ਕਿਹੜਾ ਚੇਂਜ ਆ ਗਿਆ? ਸੈਮਸੰਗ ਨਹੀਂ, ਆਪਣਾ ਚੇਂਜ ਥੱਲੇ ਥੱਲੇ ਤੱਕ ਕੰਟੀਨਿਊਸ ਆ ਗਿਆ ਫਿਰ। ਯੈਸ ਸਰ। ਠੀਕ ਹੈ, ਕੰਟੀਨਿਊਸ ਆ ਗਿਆ। ਹੁਣ ਆਪਾਂ ਜਦੋਂ ਕੰਟੀਨਿਊਸ ਲਿਖਾਂਗੇ ਕਿਵੇਂ ਲਿਖਾਂਗੇ? ਫਰੋਮ 1995 ਟੂ 1999, 1995 ਤੋਂ ਲੈ ਕੇ 1999 ਤੱਕ ਦਾ ਸੇਲ ਡ੍ਰੌਪਡ, ਡ੍ਰੌਪ ਦੀ ਜਗ੍ਹਾ ਤੇ ਡਿਕਲਾਈਨਡ, ਕੰਟੀਨਿਊਸ ਦੱਸਣਾ ਨਹੀਂ ਹੋ ਗਿਆ, ਕੰਟੀਨਿਊਲੀ ਕੰਟੀਨਿਊਲੀ, ਐਂਡ ਇਟ ਵਾਸ ਰਿਕਾਰਡਡ ਐਸ ਡੈਸ਼ ਐਸ 20% ਇਨ ਦੀ ਇਅਰ 1999। ਠੀਕ ਹੈ ਜੀ, ਇਹ ਆਪਣਾ ਐਪਲ ਕੰਪਨੀ ਦਾ ਹੋ ਗਿਆ। ਠੀਕ ਹੈ, ਆਪਣੇ ਕੋਲ ਜਗ੍ਹਾ ਘੱਟ ਹੈ, ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਮੂੰਹ ਜਿਹਾ ਬੰਦ ਜਿਹਾ ਆਪਾਂ ਆਹ ਰੱਬ ਕਰ ਦਿੰਦੇ। ਠੀਕ ਹੈ, ਇੱਥੇ ਆਪਾਂ ਲਿਖ ਦਿੰਦੇ। ਠੀਕ ਹੈ ਜੀ, ਚਲੋ ਹੁਣ ਇਹ ਤੋਂ ਕਲੀਅਰ ਹੋ ਗਿਆ ਆਪਣਾ ਐਪਲ ਕੰਪਨੀਆਂ ਦਾ, ਇਹ ਮੈਂ ਲਿਖ ਦਿੱਤਾ। ਠੀਕ ਹੈ, ਹੁਣ ਮੈਂ ਤੁਹਾਨੂੰ ਪਹਿਲਾਂ ਲਿਖ ਦਿੰਦਾ ਜਿਹੜਾ ਆਪਣਾ ਸੈਮਸੰਗ ਕੰਪਨੀ ਦਾ। ਸੈਮਸੰਗ ਕੰਪਨੀ ਦੀ 1993 ਤੱਕ ਸੇਲ
कोई नहीं, 0% ना, 0% ही निकला पाएगा ना। नो मोबाइल फोन्स ऑफ सैमसंग कंपनी वर सोल्ड टिल 1993, ठीक है। उस बाद आप देखेंगे 1993 तो बाद 1993 तो लैके 1996 तक ये सेल जड़ी है कंटीन्यूअसली वधी, ठीक है ना। फिर आप देखेंगे इतने आप जब कह देंगे इन कंट्रास्ट या भाई नहीं कह सकते हैं द सेल ऑफ सेल फोन्स ऑफ केड़ी कंपनी है सैमसंग कंपनी, ठीक है, बदल लग गई, ठीक है। इंक्रीज हो पे थे की कह के इंक्लाइन देखता और आप स्वेल भी देखता वेंट अप कह दिए, वेंट अप मतलब ईडी वाला ही है, गो दी सेकंड फॉर्म की आ गई वेंट, नहीं गो वेंट डाउन वेंट अप कॉन्टी न्यूली, ठीक है। टाइम पीरियड की बिटवीन 1993 एंड 1996 बिटवीन 1993 एंड 1996 93 94 95 96, ठीक है ना। एंड इट वाज नोटिस्ड एज कितनी बढ़ गई रफली 10% इन 1997 proportion, proportion मतलब percentage, the proportion of sale बढ़ गई, बढ़ने वाला की कौन कौन इतने बढ़ी गई की rise the second form की दिया rose worth the second form original नहीं मतलब इतना परखना worth the second form उधर लिखी हुई है sale rose के में तो आ गई है इतने बगैर दिया significantly, ठीक है ना। and it was recorded as dash, ठीक है जी। उस बाद फॉर द रिमेनिंग टाइम स्पैन इट रिमेन्ड सेम, और मेरे कहने का मतलब यही सीगा जिते अपना दिमाग भाई करन दा ते थोड़ा भी टाइम लैन दा कि थोड़ा कंसेप्ट क्लियर होना चाहिए। द सेल वाज इंक्रीज्ड शार्पली दैट टाइप ऑफ पॉइंट्स आर नॉट ओके, ठीक है। देन यू मेक द ग्रामेटिकल एरर एंड योर मार्क्स आर कट डाउन एंड थोड़े 5.5 मिनट आउंदे आ, फिर आपां कहने कि ये की हो गया, ठीक है। ਇਹ ਸੌਖਾ ਤਰੀਕਾ ਹੈਗਾ, ਔਖੇ ਤਰੀਕੇ ਵੀ ਹੈਗੇ ਆਪਣੇ ਕੋਲੇ, ਇਨਸਪਾਈਟ ਡਿਸਪਾਈਟ ਆਲ ਤੋਂ ਦੋ ਲਗਾਉਣਾ ਘੱਟ ਪਹਿਲਾਂ ਕੀ ਹੈ, ਪਹਿਲਾਂ ਤੁਸੀਂ ਖੜੇ ਹੋ ਫਿਰ ਤੁਰੋ ਫਿਰ ਭੱਜੋ ਫਿਰ ਛਾਲ ਮਾਰੋ। ਮੈਂ ਇੱਕ ਵਾਰੀ ਤੁਹਾਨੂੰ ਛਾਲ ਮਾਰਦਾ ਤੁਸੀਂ ਲੱਕੀ ਗੋਡੇ ਬਣਾ ਲਓ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ ਅੱਜ ਆਪਾਂ ਸਿਰਫ ਇੱਕ ਪਾਰਟ ਕੀਤਾ, ਮੇਰੇ ਸਾਰੇ ਤਰ੍ਹਾਂ ਦੀਆਂ ਟਾਈਮਸ ਇਹਦੇ ਵਿੱਚ ਪਈਆਂ ਹੋਈਆਂ ਆਪਣੀਆਂ ਪੇਜ ਦੇ ਉੱਪਰ, ਠੀਕ ਹੈ। ਤੁਸੀਂ ਚੈਨਲ ਵੇਖ ਸਕਦੇ ਹੋ, ਪਤਾ ਲੱਗ ਸਕਦਾ, ਠੀਕ ਹੈ। ਸੋ ਆਪਾਂ ਵੀਡੀਓ ਨੂੰ ਐਡ ਕਰਦੇ ਹਾਂ, ਕੋਈ ਵੀ ਤੁਹਾਡਾ ਡਾਊਟ ਹੋਵੇ ਕੁਐਰੀ ਹੋਵੇ ਤੁਸੀਂ ਕਮੈਂਟਸ ਦੇ ਵਿੱਚ ਜਾਂ ਪੋਸਟ ਕਰ ਸਕਦੇ ਹਾਂ। ਥੈਂਕ ਯੂ।